बिस्मिल्लाहिर्रहमानिर्रहीम अस्सलाम वालेकुम प्यारे दोस्तों, आज असी बनाया एसी छोटिया बच्चों वाला और ठंडी हवा उहदे विच बर्फ पा के फोम के टुकड़े पा के पूरा एसी बनाया ते बड़े ही बेहतरीन एसी बनया। ठंडी हवा आती है क्यों काका? एडी का ठंडी हवा आती है कि जिवें एसी की कूलिंग आती है और बच्चे आराम नाल सुकून नाल सो सकते ने इहदी हवा नाल, क्यों जी? और एडी प्यारी ठंडी हवा है, इस तरह करके कुर्सी ते तुसीं रख लो ते न्याणे नूं सामने सुआ दिओ। दोस्तों अगर बत्ती टुर जांदी है ते इह 12 वोल्ट की बैटरी ते भी चलेगी, 12 वोल्ट की बैटरी ते 3 घंटे इह सुकून नाल चलेगा पक्का तुहाडा, ठीक है। छोटी जिहड़ी 12 वोल्ट की बैटरी हुंदी है ते उह तुसीं असीं उह भी लियाउणी है ते लिया के तुहानूं दस्सांगे कि उह किवें चलाईदा, और तुसीं तुहानूं असीं दूसरा पक्खा वी पाउंदे आ जिहड़ा इहदे उत्ते बनाया है, जिहड़ा पहले असीं बनाया जिहड़ी कि एसी उह भी एसी दी है, उह भी इसे तरीके उहदे च मार पैंदा ते उह वड्डा जरा सारे जीआं नूं हवा देण वास्ते कमरे पूरे नूं यक ठंडा करदा। ते प्यारे दोस्तो इह किवें बनाया, इह किवें बनाया, इह किवें बनाया काका? ਇਹ ਪਿਆਰੇ ਦੋਸਤੋ ਕਿਵੇਂ ਬਣਾਇਆ ਇਹ ਅਸੀਂ ਤੁਹਾਨੂੰ पखा बना के दसना है और वेखो कि पखा कि तेज हवा देने वाला बड़ा सलाटे वाला बनेगा। छोटा मिनी एसी भी तुम इन कह सकते हो, छोटा एसी तो इन तुम जानी कि एयर कूलर भी कह सकते हो, यानी कि छोटा जहा किचन के बहजो या कोई बच्चा पा लो कि मंजी ते उहदे कोल ला के रख दिओ ते सुकून ठंडी हवा ते मज़ा आएगा। यह हुण इहदे नाल असीं इहदे ते कीर ला के निशानियां ला लैणियां, सेंटर जाणी चाहिए है ते दूसरी भी इहनूं कांटी टाइप ला लैणी है, इसे तरह इहदी कीर लावांगे इस साइड ते। यह वेख लो जी, ठीक है, ये अं सेंटर कट लिया, हूँ सेंटर के करा अं सुराख, ए जी सुराख कर लें इतने आरजी तौर पर छोटा, जरूरत पी तो फिर बड़ा सुराख कर लेंगे। यह हूँ पत्री गर्म करके दे देना, कर लेना अं पखे के पर बना लेने इस तरह। अलहमदुल्ला जी पत्री दे नाल असीं इहदे च इह देखो कि पर बना लेने, ठीक है, इस तरह गर्म करके कोई पत्री, ठीक है। असीं ते लिया सी ना कागज़ा सुराख करन लई, तुसीं कोई भी चीज़ लै सकते हो, ठीक है, कोई जरूरी नहीं कागज़ा, कागज़ा ना होए ते वैसे भी चुंज वाली कोई चीज़ लै लो ते उहदे नाल कर लो, ठीक है। केले नाल सुराख हो सकदा या सूगे नाल? आहो केले नाल या सूगे नाल हो सकदा। असीं हुण लवांगे इक है वड्डा ढक्कणा, हुण इह वड्डे ढक्कण दे वी सेंटर च करने सुराख, ऐ वेखो कि इहनां नूं असीं इहनां ढक्कण दे विच रख लैणा, दूसरा ढक्कण इहदे विच रख के ते इहनूं विच निशानी ला लैणी आ, ठीक है, इंज करके देख लैणा सेंटर दे विच होए, ऐ सेंटर दी निशानी लग गई, इहदे विच हुण असीं कागज़े नाल ही सुराख कर लैणा। बिस्मिल्लाहिर्रहमानिर्रहीम, सुराख वड्डे कर लीए, सुराख वड्डे कर लीए ते इस तों भी वड्डा करने पैणा, असीं मोटर दे हिसाब ते बाद च करने आ। इह साडे कोल डब्बा है, इह डब्बे दा इह ढक्कण इहदे विच पर चलणे ने, उह असीं किवें लाने आ उह तुसीं जरा ध्यान नाल पूरी वीडियो देखो, इंशाल्लाह तुहानूं पूरी गै समझ आएगी पूरी। हुण असीं लवांगे जी इह दो बोतलां लईआं ने, इह तुसीं कोई भी बोतलां लै सकदे हो, बेहतरीन जुगाड़ है, बड़ा प्यारा जुगाड़ है और बेहतरीन ठंडी हवा आएगी। ये जनाब कौला बर्फ का पैना तो इन्हें जिनी देर रोटी पकनी है ना उन्नी देर बेहतरीन चलना। यह वेखो जी अं बोतल का इस तरह मूँह कट्टना, ठीक है, इंज कट लेना, दूसरा भी अं कट लें इस तरह, और कट्टना यह कहदे नाल किवें कट्टना, ये कट्टिया जा सकता कैंची नाल भी कट लो, साढ़े कोल मौजूद है कटर ब्लेड, ये कट्टने थोड़ा कट लें एक जैसे बराबर दे कट लियो, जी इस तरह कट लिया, जी असीं दोवें कट लेने,
ਐ ਵੇਖੋ ਜੀ ਇਹਦੇ ਨਾਲ ਕਰ ਲੈਣੇ ਨੇ ਇਹ ਡੱਬੇ ਦੇ ਵਿੱਚ ਸੁਰਾਖ ਇਹ ਸੁਰਾਖ ਕੀਤੇ ਹਨ ਇਹਦੇ 'ਚ ਸੁਰਾਖ ਕਰਕੇ ਸੁਰਾਖ ਕੋਈ ਵੀ ਪੈਪ ਲੈ ਲਓ ਉਹਦੇ ਨਾਲ ਤੁਸੀਂ ਕਰ ਸਕਦੇ ਹੋ ਗਰਮ ਕਰਕੇ ਠੀਕ ਹੈ ਫਿਰ ਉਹਦੇ ਵਿੱਚ ਇਹ ਬੋਤਲਾਂ ਦੀਆਂ ਘਿੱਟੀਆਂ ਆਗੂ ਕੱਟ ਕੇ ਨਾ ਅਸੀਂ ਇਹ ਲਾਈਆਂ ਨੇ ਇਹਨੂੰ ਇੰਜ ਕਰਕੇ ਤਾਂ ਘਿੱਟੀਆਂ ਦੇ ਵਿੱਚ ਲਾ ਲੈਣਾ ਕਤਰਾ ਕਤਰਾ ਇਹਨੂੰ ਅਲਫੀ ਲਾ ਕੇ ਅਤੇ ਜੋੜ ਲੈਣਾ ਇਹਦੇ ਨਾਲ ਠੀਕ ਹੈ ਇਸ ਤਰ੍ਹਾਂ ਲਾਉਣਾ ਜੀ ਇਹਨਾਂ ਨੂੰ ਇਹ ਵੇਖਦੇ ਪਿਓ ਇਸ ਤਰ੍ਹਾਂ ਠੀਕ ਹੋ ਗਿਆ ਇਹ ਲੱਗ ਗਏ ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਇਹ ਜਿਹੜਾ ਢੱਕਣ ਹੈ ਨਾ ਇਹਦੇ ਥੱਲੇ ਇਹ ਭਰ ਚੱਲਣੇ ਜੀ ਇਹਦੇ ਉੱਤੇ ਮੋਟਰ ਲੱਗਣੀ ਹੈ ਥੱਲੇ ਭਰ ਚੱਲਣੇ ਮੋਟਰ ਤੁਹਾਨੂੰ ਦੱਸਦੇ ਹਾਂ ਕਿਵੇਂ ਲੱਗਦੀ ਹੈ ਇਹ ਸਾਨੂੰ ਸੁਰਾਖ ਖੁੱਲ੍ਹਾ ਕਰਨਾ ਪੈਣਾ ਯਾਨੀ ਕਿ ਇਹ ਮੋਟਰ ਦੇ ਹਿਸਾਬ ਨਾਲ ਨਾ ਇਹ ਜਿਹੜੀ ਮੋਟਰ ਦੀ ਘਿੱਟੀ ਹੈ ਨਾ ਉਹ ਇਹਦੇ ਉੱਤੇ ਜਾ ਲੱਗੇ ਇਹਦੇ ਉੱਤੇ ਇਹਨੂੰ ਅਲਫੀ ਨਾਲ ਜੋੜ ਲੈਣਾ ਠੀਕ ਹੈ ਪਰ ਅਸੀਂ ਕਿਵੇਂ ਜੋੜਨੇ ਆ ਉਹ ਵੀ ਤੁਹਾਨੂੰ ਦੱਸਣੇ ਆ ਠੀਕ ਹੈ ਇਹ ਜੋੜ ਕੇ ਤੇ ਫਿਰ ਤੁਸੀਂ ਬੜੇ ਆਰਾਮ ਦੇ ਨਾਲ ਘਰ 'ਚ ਪੱਖਾ ਬਣਾ ਸਕਦੇ ਹੋ ਬੱਚਿਆਂ ਵਾਸਤੇ ਇਹ ਬਿਹਤਰੀਨ ਸੁਰਾਖ ਹੋ ਗਿਆ ਇਹ ਅਸੀਂ ਕਾਬਜ਼ੇ ਨਾ ਕੀਤਾ ਤੁਸੀਂ ਕਿਸੇ ਚੀਜ਼ ਨਾਲ ਵੀ ਕਰ ਸਕਦੇ ਹੋ ਇਹ ਜੀ ਮੋਟਰ ਹੁਣ ਲੱਗਣੀ ਹੈ ਇਹਦੇ ਵਿੱਚ ਇੱਥੋਂ ਇਹਨੂੰ ਜੋੜ ਲਵਾਂਗੇ ਜੋੜਨ ਤੋਂ ਪਹਿਲੇ ਅਸੀਂ ਇਹਦੇ ਵਿੱਚ ਸੁਰਾਖ ਕਰਨੇ ਨੇ ਸਾਡਾ ਜਿਹਦੇ ਵਿੱਚੋਂ ਪੱਖੇ ਨੇ ਹਵਾ ਖਿੱਚਣੀ ਹੈ ਅਸੀਂ ਇਹ ਛੋਟਾ ਪੈਪ ਲੈ ਕੇ ਅਤੇ ਚੁੱਲ੍ਹੇ 'ਤੇ ਰੱਖ ਕੇ ਨਾ ਅਤੇ ਇਹਦੇ ਨਾਲ ਸੁਰਾਖ ਕਰਨੇ ਨੇ ਗਰਮ ਕਰਕੇ ਇਹ ਦੇਖੋ ਤੁਸੀਂ ਜਿਹਦੇ ਨਾਲ ਮਰਜ਼ੀ ਕਰ ਲਿਓ ਇਹ ਠੀਕ ਹੈ ਇਸੇ ਤਰ੍ਹਾਂ ਜੀ ਸਾਰੇ ਸੁਰਾਖ ਕਰ ਲੈਣੇ ਨੇ ਇਸ ਤਰ੍ਹਾਂ ਜੀ ਸੁਰਾਖ ਕਰ ਲੈਣੇ ਨੇ ਸਾਰੇ ਠੀਕ ਹੈ ਅਤੇ ਇਹ ਜਿਹੜਾ ਪੱਖੇ ਦਾ ਬਣਾਇਆ ਨਾ ਪਰਾਂ ਵਾਲਾ ਇਹ ਅੱਗੇ ਇਹਦੇ ਲਾਉਣਾ ਅਤੇ ਪਹਿਲੇ ਅਸੀਂ ਇਹਦੇ ਨਾਲ ਜੋੜਨੇ ਆ ਮੋਟਰ ਠੀਕ ਹੈ ਇੰਜ ਮੋਟਰ ਅਸੀਂ ਜੋੜਨੀ ਹੈ ਥੋੜ੍ਹੀ ਜਿਹੀ ਇਹਦੇ ਨਾਲ ਲਾਵਾਂਗੇ ਅਲਫੀ ਅਲਫੀ ਲਾ ਕੇ ਅਤੇ ਫਿਰ ਇਹਨੂੰ ਜੋੜਨੇ ਆ ਅਤੇ ਦੇਖ ਕੇ ਅਲਫੀ ਲਾਉਣੀ ਹੈ ਕਿਤੇ ਇਹਨੂੰ ਨਾ ਲੱਗ ਜੇ ਇਹਦੀ ਸ਼ਾਫਟ ਨੂੰ ਠੀਕ ਹੈ ਇਸ ਨੂੰ ਲਾ ਲੈਣੀ ਹੈ ਅਲਫੀ ਇਸ ਤਰ੍ਹਾਂ ਕਰਕੇ ਇਹਦੇ ਵਿੱਚ ਲਾ ਲੈਣੀ ਹੈ ਮੋਟਰ ਇਸ ਤਰ੍ਹਾਂ ਅਗਰ ਜ਼ਰੂਰਤ ਹੋਏ ਤਾਂ ਥੋੜ੍ਹੀ ਜਿਹੀ ਇੱਥੇ ਵੀ ਭਰ ਦਿੰਦੇ ਹਾਂ ਮਿੱਠੀ ਮਿੱਠੀ ਇੱਥੇ ਵੀ ਅਲਫੀ ਲਾ ਦਿੰਦੇ ਹਾਂ ਇਹ ਹੁਣ ਪਰ ਲਾਉਣ ਵਾਸਤੇ ਅਸੀਂ ਲਿਆ ਇਹ ਪੈਪ ਨਿਕਲਿਆ ਸੀ ਉਹ ਸਪਰੇਅ ਵਾਲੀ ਬੋਤਲ ਦੇ ਵਿੱਚੋਂ ਠੀਕ ਹੈ ਸਪਰੇਅ ਵਾਲੀ ਬੋਤਲ ਦੇ ਵਿੱਚੋਂ ਨਿਕਲਿਆ ਸੀ ਅਤੇ ਵੈਸੇ ਵੀ ਤੁਸੀਂ ਕਿਸੇ ਤਰੀਕੇ ਨਾਲ ਵੀ ਭਰ ਜੋੜ ਲੈਣੇ ਨੇ ਇੱਥੋਂ ਰੱਖ ਕੇ ਅਤੇ ਇੰਜ ਕਰਕੇ ਅਤੇ ਅਸੀਂ ਇਹਨੂੰ ਲਾਵਾਂਗੇ ਜਨਾਬ ਇਹ ਪੈਪ ਲੱਗਦਾ ਹੋਏਗਾ ਨਾ ਜ਼ਰਾ ਅਤੇ ਸ਼ਾਫਟ ਅਤੇ ਅਲਫੀ ਸਹੀ ਚੜ ਜਾਏਗੀ ਇਹਨੂੰ ਅਸੀਂ ਇੱਥੋਂ ਲਾਵਾਂਗੇ ਅਲਫੀ ਪੈਪ ਅੱਛੇ ਤਰੀਕੇ ਨਾਲ ਜੁੜ ਜਾਏ ਇਹਦੇ ਨਾਲ ਇਸ ਸਾਈਡ 'ਤੇ ਵੀ ਲਾ ਲੈਂਦੇ ਹਾਂ ਹੁਣ ਅਸੀਂ ਇਹ ਕੰਮ ਕਰਾਂਗੇ ਇਹ ਅਲਫੀ ਪੈਪ ਲਾ ਲਿਆ ਹੁਣ ਅਸੀਂ ਪੈਪ ਨੂੰ ਇੱਥੋਂ ਰੱਖ ਕੇ ਨਾ ਅਤੇ ਕੱਟ ਦਿਆਂਗੇ ਇਹ ਜਿਹੜੇ ਪੱਖੇ ਦੇ ਪਰ ਨੇ ਨਾ ਜਿਹੜੇ ਪਰ ਬਣਾਏ ਨੇ ਅਸੀਂ ਇਹਨਾਂ ਨੂੰ ਨਾ ਪੰਨ ਪਛੜੀ ਅਸੀਂ ਅੰਦਰ ਨੂੰ ਇਹਨਾਂ ਨੂੰ ਅਸੀਂ ਬਾਹਰ ਨੂੰ ਪੰਨ ਪਾਵਾਂਗੇ ਠੀਕ ਹੈ ਇਹ ਬਾਹਰ ਨੂੰ ਵੀ ਹੋ ਜਾਂਦੇ ਨੇ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਬਾਹਰ ਨੂੰ ਕਰ ਲੈਣਾ ਠੀਕ ਹੈ ਇਸ ਤਰ੍ਹਾਂ ਸਮਝ ਆਈ ਕਿ ਨਾ ਆਈ ਆ ਗਈ ਹੋਣੀ ਆ ਇਨਸ਼ਾਅੱਲਾ ਸਮਝ ਆਉਣ ਵਾਲਾ ਕੰਮ ਆ ਇਹ ਕੋਈ ਐਡਾ ਮੁਸ਼ਕਲ ਨਹੀਂ ਇਹ ਜੀ ਹੁਣ ਇੱਥੇ ਲਾਵਾਂਗੇ ਅਸੀਂ ਪਰ ਠੀਕ ਹੋ ਗਿਆ ਇੱਥੇ ਅਸੀਂ ਪਰ ਲਾ ਲੈਣੇ ਇਹਨੂੰ ਇਸ ਤਰ੍ਹਾਂ ਕਰਕੇ ਤੇ ਪੈਪ ਚੜ ਲੈਣਾ ਇਹਨੂੰ ਕਿਉਂਕਿ ਸਲਿੱਪ ਨਾ ਮਾਰੇ ਇਸ ਵਾਸਤੇ ਪੈਪ ਲਾਇਆ ਵੈਸੇ ਵੀ ਲੱਗ ਸਕਦਾ ਸੀ ਲੇਕਿਨ ਇਸ ਵਾਸਤੇ ਲਾਇਆ ਕਿ ਮਜ਼ਬੂਤ ਹੋ ਜਾਏਗਾ ਕੰਮ ਠੀਕ ਹੋ ਗਿਆ ਇਹ ਹੁਣ ਇੱਥੇ ਚੱਲੇਗਾ ਇਹ ਹੁਣ ਅਸੀਂ ਪੱਖਾ ਜੋੜ ਲਿਆ ਤਾਂ ਜਿਹੜਾ ਇਹ ਹੁਣ ਲਾਉਂਦੇ ਹਾਂ ਇਹਨੂੰ ਇਹਦੇ ਉੱਤੇ ਬੰਦ ਕਰ ਲੈਣਾ ਇਹਨੂੰ ਠੀਕ ਹੈ ਇਹਦੇ ਵਿੱਚ ਹੁਣ ਅਸੀਂ ਪਾਣੀ ਆ ਬਰਫ਼ ਅਤੇ ਇਹ ਤੁਹਾਨੂੰ ਚਲਾ ਕੇ ਵਿਖਾਉਂਦੇ ਹਾਂ ਠੀਕ ਹੈ ਇਹ ਬਹੁਤ ਅੱਛੀ ਚੀਜ਼ ਬਣ ਗਈ ਜੀ ਵੇਖਣ ਨੂੰ ਇਹ ਕੁਛ ਵੀ ਨਹੀਂ ਲੇਕਿਨ ਇਹ ਬਹੁਤ ਅੱਛੀ ਚੀਜ਼ ਹੈ ਇਹ ਜੀ ਅਸੀਂ ਲਈਏ ਫੋਮ ਇਹ ਫੋਮ ਨੂੰ ਅਸੀਂ ਲੈਣਾ ਕੱਟ
ਇਹਦੇ ਵਿੱਚ ਰੱਖ ਲੈਣੀ ਆ। ਫੋਮ ਚੰਗੀ ਹੁੰਦੀ ਹੈ, ਬਹੁਤ ਠੰਡੀ ਇਹਦੇ ਨਾਲ ਹਵਾ ਬਣ ਜਾਂਦੀ ਹੈ, ਯਾਨੀ ਕਿ ਬਰਫ਼ ਵਾਲਾ ਪਾਣੀ ਜਦੋਂ ਲੱਗੇਗਾ ਨਾ ਤਾਂ ਇਹਦੇ ਨਾਲੋਂ ਦੀ ਖਹਿ ਕੇ ਜਦੋਂ ਲੰਘਣਾ ਨਹੀਂ ਹੈ, ਚੰਗਾ ਇਹਨੇ ਜਿਹੜਾ ਨਾ ਮਜ਼ਾ ਲੈਣਾ। ਠੰਡੀ ਵਾਹ ਆਏਗੀ, ਠੰਡੀ ਠੰਡੀ ਵਾਹ ਆਏਗੀ। ਕਾਕੇ ਵਾਸਤੇ ਪੱਖਾ ਬਣਦਾ ਪਿਆ, ਏਸੀ ਪੱਖਾ, ਏਸੀ ਪੱਖਾ ਨਿੱਕੇ ਸਾਰੇ ਕਾਕੇ ਵਾਸਤੇ। ਇਹ ਜੀ ਹੁਣ ਅਸੀਂ ਰੱਖਾਂਗੇ ਇਹਦੇ ਵਿੱਚ, ਇਹ ਸਾਡਾ ਜੀ ਪੱਖਾ ਜਿਹਦੇ ਵਿੱਚ ਚੱਲਣਾ ਮੋਟਰ ਦੇ ਉੱਤੇ, ਇਹ ਇਹ ਜਨਾਬ ਅਸੀਂ ਇਹਨੂੰ ਇਹਦੇ ਵਿੱਚ ਰੱਖਣੇ, ਠੀਕ ਹੋ ਗਿਆ। ਇਹ ਜੀ ਅਸੀਂ ਪਾਉਣ ਲੱਗੇ ਜੀ ਬਰਫ਼, ਬਿਸਮਿਲਲਾ ਬਿਸਮਿਲਲਾ ਬਿਸਮਿਲਲਾ। ਇਹ ਜੀ ਪਾਣੀ ਵੀ ਇਹਦੇ ਵਿੱਚ ਪਾ ਲੈਣਾ, ਕੋਸ਼ਿਸ਼ ਕਰਨੀ ਹੈ ਕਿ ਉੱਥੋਂ ਤੱਕ ਪਾਣੀ ਹੋ ਜਾਏ ਜਿੱਥੋਂ ਤੱਕ ਤੁਹਾਡਾ ਬੋਤਲਾਂ ਦੇ, ਹਾਂ ਬੋਤਲਾਂ ਵਾਲੇ ਪੈਰ ਜਿੱਥੋਂ ਤੱਕ ਲੱਗੇ, ਯਾਨੀ ਕਿ ਜਿੱਥੋਂ ਤੱਕ ਮੂੰਹ ਹੈ। ਇਹਨੂੰ ਹੁਣ ਅਸੀਂ ਚਲਾਵਾਂਗੇ, ਇਹ ਜੀ ਅਸੀਂ ਹੁਣ ਲਾਵਾਂਗੇ। ਐਡਾਪਟਰ ਹੈ 12 ਵੋਲਟ ਦਾ, 12 ਵੋਲਟ ਦੀ ਅਸੀਂ ਬੈਟਰੀ ਲਿਆਉਣੀ ਆ। ਬੈਟਰੀ ਲਿਆ ਕੇ ਨਾ ਤਾਂ ਫਿਰ ਉਹਦੇ ਤੁਹਾਨੂੰ ਜਿਹੜਾ ਵੱਡਾ ਪੱਖਾ ਬਣਾਇਆ ਨਾ, ਵੱਡਾ ਏਸੀ ਏਅਰ ਕੂਲਰ, ਯਾਨੀ ਕਿ ਏਸੀ ਪੱਖਾ, ਯਾਨੀ ਕਿ ਸਾਰੇ ਕੰਮ ਉਹ ਕਰਦਾ, ਕਿਉਂ ਜੀ ਬਿਹਤਰੀਨ ਠੰਡੀ ਹਵਾ ਆ ਉਹ ਤਾਂ ਅਸੀਂ ਰੋਜ਼ ਚਲਾਉਂਦੇ ਹਾਂ, ਕਮਰਾ ਸਾਡਾ ਯੱਕ ਠੰਡਾ ਹੋ ਜਾਂਦਾ। ਅਤੇ ਪਿਆਰੇ ਦੋਸਤੋ, ਅਗਰ ਛੋਟਾ ਕਮਰਾ ਅਤੇ ਬੰਦ ਕਮਰਾ ਹੋਏ ਨੇ, ਜਿਵੇਂ ਕਿ ਏਸੀ ਲੈਂਦੇ ਹੋ ਅਤੇ ਬੜੀ ਫਿਰ ਉਹਦੀ ਕੇਅਰ ਕਰਦੇ ਹੋ ਕਿ ਯਾਰ ਕਿਸੇ ਪਾਸਿਓਂ ਮੋਗਾ ਨਾ ਰਹਿ ਜੇ, ਕਿਸੇ ਪਾਸਿਓਂ ਹਵਾ ਨਾ ਆ ਜੇ, ਕਿਸੇ ਪਾਸਿਓਂ ਜਿਹੜਾ ਨਾ ਜਾਲੀ ਬਾਰੀ ਖੁੱਲ੍ਹੀ ਨਾ ਹੋਏ, ਠੀਕ ਆ, ਉਹਨੂੰ ਬੰਦ ਕਰਦੇ ਹੋ ਅਤੇ ਫਿਰ ਉਹ ਕਮਰਾ ਬਿਹਤਰੀਨ ਠੰਡਾ ਕਰ ਦਿੰਦਾ। ਉਹ ਜਿਹੜਾ ਪੱਖਾ ਨਾ ਸਾਡਾ ਦੂਸਰਾ, ਉਹ ਵੀ ਤੁਹਾਨੂੰ ਵਾਹਨੇ 'ਚ ਲਿਆਓ ਜੀ, ਉਹ ਚੁੱਕ ਕੇ। ਇਹ ਜਨਾਬ ਹੈ ਦੂਸਰਾ ਜੀ ਜਿਹੜਾ ਅਸੀਂ ਵੱਡਾ ਬਣਾਇਆ, ਦਾ ਬੜੇ ਸਕੂਨ ਆ। ਅਤੇ ਇਹ ਅਸੀਂ ਬਣਾਇਆ ਜੀ, ਇਹ ਬੱਚੀ ਪ੍ਰਾਹੁਣੀ ਆਈ ਜੀ ਸਾਡੇ ਕੋਲ, ਇਹਦੇ ਵਾਸਤੇ ਬਣਾਇਆ ਜੀ, ਠੀਕ ਹੈ। ਏਸੀ ਪੱਖਾ ਕਾਕੇ ਵਾਸਤੇ ਬਣਾਇਆ, ਇਹ ਸਾਡੇ ਗੁਆਂਢੀਆਂ ਦੇ ਘਰ ਪ੍ਰਾਹੁਣੀ ਆ, ਅਤੇ ਅਸੀਂ ਆਖਿਆ ਜਿਹੜਾ ਨਾ ਇਹਦੇ ਲਈ ਬਣਾ ਖੜੀਏ। ਬਿਸਮਿਲਲਾਹ ਰਹਿਮਾਨ ਰਹੀਮ, ਇੰਜ ਕਰਕੇ ਨਾ ਇਹੋ ਹੀ ਚਾਰਜ ਉਹਨੂੰ ਵੀ ਲੱਗ ਕੇ ਚੱਲ ਜਾਂਦਾ ਜੀ, ਠੀਕ ਹੈ, ਅਤੇ ਇਹਨੂੰ ਵੀ। ਦਿਲ ਕਰੇ ਢੱਕਣ ਮਿਲ ਲਿਆ ਹੈ, ਇੰਜ ਕਰਕੇ ਇੱਕ ਵਾਲ ਇੱਕ ਸਰਾਹਣਾ ਵਾਹ ਲੈਣੀ ਹੋਏ ਨਾ ਥੋੜੀ, ਤੇ ਢੱਕਣ ਬੰਦ ਕਰ ਲਿਆ, ਠੀਕ ਹੈ। ਤੇ ਦੋਵੇਂ ਖੁੱਲੇ ਰਹਿਣ ਤੇ ਹਵਾ ਬਹੁਤੀ ਹੁੰਦੀ, ਆਹੋ ਇੰਜ ਕਰ ਗੱਲ ਨੀ ਬੜੀ ਠੰਡੀ ਆ, ਬਾਅਦ ਠੰਡੀ ਜਾਣੀ ਡੱਬੇ ਬੜਾ ਠੰਡਾ, ਠੰਡੀ ਠੰਡੀ ਕੂਲਿੰਗ ਨੀਂਦਰ ਸਕੂਨ ਠੰਡੀ, ਮੈਂ ਅੱਖ ਹੀ ਨੀ ਖੁੱਲਦੀ ਇੰਨੇ ਠੰਡ ਇਸ ਵੇਲੇ। ਇਹ ਵੀ ਹੈ ਵੇਖੋ, ਤੇ ਬਹੁਤ ਮਜ਼ੇਦਾਰ, ਯਕੀਨ ਕਰੋ ਕਿ ਬੜੀ ਠੰਡੀ ਹਵਾ ਤੇ ਪੂਰੇ ਸਰਲਾਟੇ ਚੰਗਾ ਪੱਖਾ ਲਾਇਆ ਲੈ ਹੁਣ ਕਾਕੇ ਵੀ ਅੰਦਰ ਪਾ ਦੇ ਮੰਜੀ ਤੇ, ਇਹ ਨਾ ਕੁਰਸੀ ਤੇ ਰੱਖ ਕੇ ਨਾ ਤੇ ਪੱਖਾ ਲਾਓ, ਚਲੋ ਠੰਡੀ ਠੰਡੀ ਹਵਾ ਆਉਂਦੀ ਹੈ।
छोटे बच्चे ठीक है। फिर अगली वीडियो तक रब रखा।